ਸਬਸਕ੍ਰਾਈਬ ਕਰੋ ਚੈਨਲ ਨੂੰ ਅਤੇ ਹਰ ਅਪਡੇਟ ਪਹਿਲਾਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਨਾਮ ਰਸ ਕੀਰਤਨ ਦਰਬਾਰ ਦਾ ਪਹਿਲਾ ਦਿਨ ਹੈ ਜੀ, ਅਤੇ ਅਸੀਂ ਜਾ ਰਹੇ ਹਾਂ ਜੀ ਲਿਫਟ ਵਿੱਚੋਂ ਨਿਕਲ ਕੇ ਪਹਿਲੇ ਦਿਨ ਦੀ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਸੋ ਆਪ ਸੰਗਤਾਂ ਨੇ ਅਸੀਸਾਂ ਦੇਣੀਆਂ ਜੀ, ਟਾਈਮ ਸਿਰ ਪਹੁੰਚੀਏ ਪਹਿਲਾਂ, ਅਤੇ ਫਿਰ ਆਪਾਂ ਕੀਰਤਨ ਦੀ ਹਾਜ਼ਰੀ ਉੱਥੇ ਭਰਨੀ ਹੈ, ਅਤੇ ਲੰਗਰ ਪਾਣੀ ਵੀ ਉੱਥੇ ਛਕਾਂਗੇ ਜੀ। ਧੰਨਵਾਦ, ਸਾਡੇ ਡਰਾਈਵਰ ਸਾਹਿਬ ਵੀ ਆ ਗਏ ਨੇ ਅਤੇ ਇੱਥੇ ਤਾਂ ਸਾਡੇ ਸੁਖਦੇਵ ਭਾਅ ਜੀ ਆ ਹੈ ਜੀ, ਸਿੰਗਾਪੁਰ ਦੇ ਸੁਖਦੇਵ ਭਾਅ ਜੀ। ਇਹ ਹੈ ਜੀ ਚੌਂਕ ਸਾਹਿਬ। ਹੈਲੋ ਚੌਂਕ, ਹਾਓ ਆਰ ਯੂ? ਆਈ ਐਮ ਮੇਕਿੰਗ ਵੀਡੀਓ। ਸੋ ਇਹ ਬਹੁਤ ਵਧੀਆ ਬੰਦੇ ਆ ਜੀ, ਅੱਗੇ ਬੈਠੋ ਤੁਸੀਂ ਆ ਜਾਓ। ਅਤੇ ਇੱਥੇ ਜੀ ਟਾਈਮ ਦੀ ਪੰਕਚੁਅਲਿਟੀ ਬਹੁਤ ਹੈ, ਸੋ ਹਰ ਚੀਜ਼ ਦਾ ਖਿਆਲ ਰੱਖਣਾ ਪੈਂਦਾ ਇੱਥੇ। ਜੇ ਰੋਡ 'ਤੇ ਵੀ ਟ੍ਰੈਫਿਕ ਉਨਾ ਕੁ ਹੁੰਦਾ ਕਿ ਜੇ 20 ਮਿੰਟ ਲੱਗਣੇ ਆ ਤਾਂ 20 ਹੀ ਲੱਗਣੇ ਆ, ਕਿਉਂਕਿ ਟ੍ਰੈਫਿਕ ਕਾਫੀ ਕੰਟਰੋਲ ਦੇ ਵਿੱਚ ਹੈ ਇੱਥੇ। ਬਿਲਕੁਲ, ਸੋ ਆਲਮੋਸਟ 20 ਮਿੰਟ ਲੱਗ ਜਾਣੇ ਆ ਇੱਥੋਂ ਦੀ। ਅਤੇ ਉਸ ਤੋਂ ਬਾਅਦ ਅਸੀਂ ਉੱਥੇ ਚਾਹ ਛੱਕ ਕੇ ਅਤੇ ਫਿਰ ਅਸੀਂ ਕੀਰਤਨ ਦੀ ਹਾਜ਼ਰੀ ਭਰਾਂਗੇ, ਅਤੇ ਤੁਹਾਨੂੰ ਉੱਥੋਂ ਦਾ ਸਾਰਾ ਮਾਹੌਲ ਦਿਖਾਵਾਂਗੇ, ਕੈਸਾ ਪਿਆਰ ਵਾਲਾ ਮਾਹੌਲ ਹੁੰਦਾ। ਸੰਗਤ ਸਾਰੀ ਕਥਾ ਨਾਲ ਕੀਰਤਨ ਨਾਲ ਜੁੜਨ ਵਾਲੀ ਸੰਗਤ ਹੈ, ਅਤੇ ਬਹੁਤ ਹੀ ਆਪ ਵੀ ਬਾਣੀ ਪੜ੍ਹਦੇ ਆ ਸਾਰੇ ਇੱਥੇ, ਅਤੇ ਕੀਰਤਨ ਵੀ ਕਰਦੇ ਆ ਇੱਥੇ ਸਾਰੇ, ਆਲਮੋਸਟ ਸਾਰੇ ਕੀਰਤਨ ਕਰ ਲੈਂਦੇ ਆ ਨਾ ਇੱਥੇ ਸਾਰੇ ਕੀਰਤਨ। ਹਾਂ, ਅਤੇ ਇਹ ਚੰਗੀ ਗੱਲ ਹੈ, ਕੀਰਤਨੀ ਇੱਥੇ ਸਾਨੂੰ ਸਾਰਿਆਂ ਨੂੰ ਹੋਣਾ ਵੀ ਚਾਹੀਦਾ। ਚਲੋ ਜੀ, ਅਸੀਂ ਬਾਕੀ ਤੁਹਾਨੂੰ ਦ੍ਰਿਸ਼ ਦਿਖਾਉਂਦੇ ਹਾਂ ਥੋੜ੍ਹੇ ਬਹੁਤ, ਅਤੇ ਬਾਕੀ ਅਗਲੀ ਕਹਾਣੀ ਤੁਹਾਨੂੰ ਅੱਗੇ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਬਸਕ੍ਰਾਈਬਰ ਨੇ ਜੀ ਸਿੰਗਾਪੁਰ ਤੋਂ, ਮਲੇਸ਼ੀਆ ਤੋਂ, ਹਾਂ ਸੋਰੀ ਮਲੇਸ਼ੀਆ ਤੋਂ, ਇੱਕੋ ਹੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਵੀਰ ਬੜੇ ਪਿਆਰ ਵਾਲੇ ਖੰਨੇ ਤੋਂ ਨੇ, ਇਹ ਵੀਰ ਤੁਸੀਂ ਵੀ ਖੰਨੇ ਤੋਂ? ਅੱਛਾ, ਦਿੱਲੀ ਤੋਂ ਤੁਸੀਂ ਵੀ? ਖੰਨੇ ਤੋਂ। ਅੱਛਾ, ਇਹ ਵੀ ਖੰਨੇ ਤੋਂ ਜੀ, ਅਤੇ ਸਿੰਗਾਪੁਰ ਆਏ ਸਪੈਸ਼ਲੀ ਸਮਾਗਮ ਵਾਸਤੇ, ਅਤੇ ਸਾਡੇ ਖਾਸ ਕਰਕੇ ਸਬਸਕ੍ਰਾਈਬਰ ਨੇ, ਸਾਡੇ ਸਬਸਕ੍ਰਾਈਬਰ ਵੀ ਨੇ, ਖਾਲਸਾ ਏਡ ਨਾਲ ਵੀ ਹੁੰਦੇ ਆ। ਅੱਛਾ, ਇੰਨਾ ਟੀਮ ਹੈ, ਇਹ ਬੜੀ ਵੱਡੀ ਸੇਵਾ। ਮੈਂ ਤਾਂ ਖੁਦ ਬੜਾ ਵੱਡਾ ਫੈਨ ਹਾਂ ਖਾਲਸਾ ਏਡ ਦਾ, ਅਤੇ ਜਿੰਨਾ ਕੁ ਹੋ ਸਕਦਾ ਅਸੀਂ ਵੀ ਪਿੱਛੇ ਲੱਗੇ ਰਹੀਦਾ, ਜਿੰਨਾ ਕੁ ਹੋ ਸਕਦੀ ਸੇਵਾ ਅਸੀਂ ਵੀ ਕਰਦੇ ਹਾਂ। ਬੜੀ ਵੱਡੀ ਸੇਵਾ ਭਾਈ ਸਾਹਿਬ ਤੁਹਾਡੀ, ਸੋਚ ਕੇ ਹੀ ਤੁਰੇ ਜੀ ਖੰਨੇ ਵੀਰ ਜੀ ਵਲੌਗ 'ਤੇ, ਜ਼ਰੂਰ ਇੱਕ ਵਾਰੀ ਮਿਲਾਂਗੇ, ਇੱਥੇ ਮਿਲ ਗਏ। ਚਲੋ ਕੋਈ ਡਿਫਰੈਂਟ ਬੈਕਗਰਾਉਂਡ ਸਿੱਖ ਸੱਦੇ ਆ, ਉਹ ਵੀ ਤੁਹਾਡੇ ਨੌਜਵਾਨ ਲਈ, ਅਤੇ ਦੇਖੋ
ਪਰ ਦੁਨੀਆਂ ਵਿੱਚ ਸਿੱਖ ਕਿੱਦਾਂ ਵੱਸਦੇ ਆ। ਉਹ ਜਿਹੜੀ ਇਨਸਾਨੀਅਤ ਆ, ਜਿਹੜੀ ਸਾਡੀ ਦਿਲ 'ਚ ਇਨਸਾਨੀਅਤ ਆ, ਜੋ ਸਾਡੀ ਇਨਸਾਨੀਅਤ ਸਾਨੂੰ ਇੱਥੋਂ ਮਿਲਦੀ ਆ, ਇਹ ਗੁਰੂ ਸਾਹਿਬ ਆ। ਸਾਡੇ ਕੋਈ ਮਿਡਲ ਮੈਨ ਨਹੀਂਗਾ। ਜਦੋਂ ਸਾਨੂੰ ਕਹਿੰਦੇ ਤੁਸੀਂ ਇਰਾਕ ਜਾਂਦੇ ਆ, ਰੰਗ ਰਚ ਰਹਿਆ ਸਹਿਜ ਰੰਗ ਰਚ ਰਹਿਆ ਸਹਿਜ ਰੰਗ ਰਚ ਰਹਿਆ ਸਹਿਜ ਰੰਗ ਰਚ ਰਹਿਆ ਬਾਬਾ ਮਨ ਮਤ ਸਿੰਗਾਪੁਰ ਆਇਆ ਨਾ, ਹੁਣ ਖਰਬੂਜੇ ਦਾ ਨਾਂ ਭੁੱਲ ਗਿਆ ਤੇ ਪਾਣੀ ਵਾਲੇ ਫਰੂਟ ਅੱਛੇ ਹੁੰਦੇ ਇੱਥੇ। ਹਾਂ ਅੱਛੇ ਵਧੀਆ ਫਰੂਟ, ਬਹੁਤ ਅੱਛਾ ਡਾਈਜੈਸ਼ਨ ਵਾਸਤੇ, ਬਹੁਤ ਅੱਛਾ ਇੱਥੇ ਫਰੂਟ, ਬੜੇ ਅੱਛੇ ਆ ਸਾਰੇ ਅੱਛੇ ਆ ਇੱਥੇ। ਸੋ ਅਸੀਂ ਹੁਣ ਜਾ ਰਹੇ ਹਾਂ ਜੀ ਥੋੜ੍ਹਾ ਜਿਹਾ ਵਾਕਿੰਗ ਕਰਨ, ਅਤੇ ਵੇਖਾਂਗੇ ਵੀ ਰਾਹ 'ਚ ਜਿਹੜੀਆਂ ਜਿਹੜੀਆਂ ਦੁਕਾਨਾਂ, ਅਤੇ ਇੱਕ ਆਪਾਂ ਉੱਧਰ ਜਾਣਾ ਮੁਸਤਫਾ ਸ਼ਾਇਦ, ਚਲੋ ਆਪਾਂ ਦੇਖਦੇ ਹਾਂ ਇੱਕ ਵਾਰੀ ਸੜਕ 'ਤੇ ਨਿਕਲਦੇ ਹਾਂ, ਫਿਰ ਜਿਹੜੀ ਜਿਹੜੀ ਚੀਜ਼ ਅੱਗੇ ਆਏਗੀ ਤੁਹਾਨੂੰ ਦੁਕਾਨਾਂ ਦੁਕਾਨਾਂ ਸ਼ਹਿਰ ਰਾਤ ਦਾ ਥੋੜ੍ਹਾ ਬਹੁਤਾ ਮਾਹੌਲ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ। ਨਾਮ ਰਸ ਕੀਰਤਨ ਤੋਂ ਅੱਜ ਵਾਪਸ ਆਏ ਹਾਂ, ਬੇਸਿਕਲੀ ਕੀ ਸੀ ਛੱਕ ਲਿਆ ਅਤੇ ਉਸ ਤੋਂ ਬਾਅਦ ਸੈਰ ਚਾਹੀਦੀ ਹੈ। ਪ੍ਰਸ਼ਾਦਾ ਛੱਕ ਕੇ ਅਸੀਂ ਕਿਤੇ ਨਾ ਕਿਤੇ ਨਿਕਲ ਜਾਂਦੇ ਹੁੰਦੇ ਹਾਂ ਜੀ,
ਅਤੇ ਸੜਕ ਜਿੱਧਰ ਨੂੰ ਮਰਜ਼ੀ ਲਈ ਕਈ ਵਾਰ ਗੁੰਮ ਵੀ ਜਾਂਦੇ ਹਾਂ ਅਸੀਂ ਗੁਆਚ ਜਾਂਦੇ ਹਾਂ ਅਤੇ ਫਿਰ ਗੁਆਚ ਗੂਚ ਕੇ ਫਿਰ ਅਸੀਂ ਵਾਪਸ ਆ ਹੀ ਜਾਂਦੇ ਹਾਂ ਤਾਂ ਉਹਨਾਂ ਨੂੰ ਮੈਂ ਖਾ ਲਵਾਂ ਚਲੋ ਜੀ ਅੱਗੇ ਚਲੋ ਓਕੇ ਸਟੇਸ਼ਨ ਸਟੇਸ਼ਨ 'ਤੇ ਚੱਲੇ ਹੋ ਭਾਜੀ ਇੱਥੇ ਨਾ ਹਰ ਇੱਕ ਚੀਜ਼ ਨੂੰ ਨਾ ਬੜਾ ਔਰਗਨਾਈਜ਼ ਕੀਤਾ ਹੋਇਆ ਬੜੇ ਵਧੀਆ ਤਰੀਕੇ ਨਾਲ ਹੈ ਨਾ ਕੋਈ ਚੀਜ਼ ਕਿਤੇ ਬਣੀ ਹੋਈ ਆ ਉਹਨੂੰ ਪ੍ਰੋਪਰ ਪਹਿਲਾਂ ਪਲੈਨ ਕਰਕੇ ਪਲੈਨ ਆਊਟ ਕਰਦੇ ਆ ਫਿਰ ਬਣਾਉਂਦੇ ਆ ਅਤੇ ਜਦੋਂ ਅਸੀਂ ਨਾ ਸੜਕ ਪਾਰ ਕਰਨੀ ਹੁੰਦੀ ਹੈ ਨਾ ਅਤੇ ਇੱਥੇ ਆ ਬਟਨ ਲੱਗਾ ਹੋਇਆ ਉਹ ਹੋ ਗਿਆ ਗ੍ਰੀਨ ਆਹ ਬਟਨ ਲੱਗਾ ਇਵੇਂ ਜਦੋਂ ਨੱਪੋਗੇ ਤਾਂ ਸਾਹਮਣੇ ਗ੍ਰੀਨ ਹੋ ਜਾਏਗਾ ਵੈਸੇ ਰੈੱਡ ਆ ਉਹ ਸਾਹਮਣੇ ਭਾਜੀ ਤੁਸੀਂ ਕਹਿੰਦੇ ਜੀ ਗ੍ਰੀਨ ਹੋ ਗਿਆ ਹੋ ਗਿਆ ਸੀ ਭਰਾਵਾ ਜਦੋਂ ਨੱਪਿਆ ਲਾਲ ਹੀ ਹੋ ਗਿਆ ਹੁਣ ਅਗਲੀ ਲਾਈਟ ਤੱਕ ਵੇਟ ਕਰਨੀ ਪੈਣੀ ਉਹ ਲਾਲ ਬੰਦਾ ਜਦੋਂ ਬੰਦਾ ਹਰਾ ਜਾਏਗਾ ਬੰਦਾ ਦੇਖ ਹੀ ਰਿਹਾ ਇਹ ਆ ਲਾਲ ਬੰਦਾ ਉੱਥੇ ਆਹ ਬੰਦਾ ਹੀ ਹੈ ਜੀ ਮਤਲਬ ਇਹ ਇੱਕ ਮਿੰਟ ਆਹ ਬੰਦਾ ਇਹ ਜਦੋਂ ਗ੍ਰੀਨ ਹੋਏਗਾ ਫਿਰ ਆਪਾਂ ਆਹ ਸੜਕ ਕ੍ਰੋਸ ਕਰ ਸਕਦੇ ਇੱਥੋਂ ਕ੍ਰੋਸ ਕਰ ਸਕਦੇ ਹਾਂ ਤੂੰ ਪਿੱਛੇ ਪਿੱਛੇ ਆਈ ਹੈ ਸ਼ਾਹ ਪਤਾ ਹੀ ਕ੍ਰੋਸ ਕਰਾਂਗੇ ਖੜ ਜਾ ਇੱਥੇ ਫੜ ਕੇ ਰੱਖ ਦੇ ਬਸ ਗ੍ਰੀਨ ਹੋਣ ਹੀ ਵਾਲਾ ਜੀ ਹੋ ਗਿਆ ਜੀ ਹੋ ਗਿਆ ਹੋ ਗਿਆ ਚਲੋ ਜੀ ਲਓ ਜੀ ਹੋ ਗਈ ਗ੍ਰੀਨ ਲਾਈਟ ਆਹ ਦੇਖੋ ਜੀ ਬੰਦਾ ਹੁਣ ਦੇਖਿਆ ਹਾਂਜੀ ਸੋ ਗੱਲਾਂ ਗੱਲਾਂ ਦੇ ਵਿੱਚ ਤੁਹਾਨੂੰ ਸੜਕ ਪਾਰ ਕਰਨੀ ਦਿਖਾਤੀ ਅਸੀਂ ਵੀ ਕਿੱਦਾਂ ਕਰੀਦੀ ਹੈ ਅਤੇ ਕੱਲ੍ਹ ਨੂੰ ਜਦੋਂ ਕਿਤੇ ਤੁਸੀਂ ਬਾਹਰਲੇ ਮੁਲਕ ਆਓ ਸੜਕ ਇੱਦਾਂ ਕ੍ਰੋਸ ਕਰਨੀ ਹੈ ਪਹਿਲਾਂ ਬਟਨ ਨੱਪਣਾ ਅਤੇ ਫਿਰ ਜਦੋਂ ਗ੍ਰੀਨ ਲਾਈਟ ਹੋਏਗੀ ਫਿਰ ਸੜਕ ਪਾਰ ਕਰ ਸਕਦੇ ਹੋ ਜਦੋਂ ਬੰਦਾ ਹਰਾ ਹੋਊ ਭਾਜੀ ਆਹੋ ਬੰਦਾ ਹਰਾ ਹੋ ਜਦੋਂ ਬੰਦਾ ਹਰਾ ਗੁੱਸਾ ਚੜ੍ਹਿਆ ਤਦ ਤੱਕ ਤੁਸੀਂ ਹਿੱਲਣਾ ਉੱਥੋਂ ਆ ਜਾਓ ਆ ਜਾਓ ਆ ਜਾਓ ਅਤੇ ਸੋ ਇਹ ਬਾਤ ਹੈ ਜੀ ਜਦੋਂ ਤੱਕ ਬੰਦਾ ਲਾਲ ਹੈ ਤੁਸੀਂ ਉੱਥੇ ਖੜ੍ਹੇ ਰਹਿਣਾ ਜਦੋਂ ਬੰਦਾ ਹਰਾ ਹੋਏਗਾ ਫਿਰ ਹੀ ਜਾ ਸਕਦੇ ਹੋ ਸੋ ਜਿੱਥੇ ਜਿੱਥੇ ਕੁਛ ਸਿੱਖਣ ਨੂੰ ਮਿਲਦਾ ਉੱਥੇ ਸਿੱਖ ਲੈਣਾ ਚਾਹੀਦਾ ਸੋ ਬਾਕੀ ਤੁਹਾਨੂੰ ਅਪਡੇਟ ਦਿੰਦੇ ਹਾਂ ਜੀ ਇਹ ਠੀਕ ਲੱਭ ਗਿਆ ਪਾਰਕ ਹੈ ਹਾਂਜੀ ਕੱਢਿਆ ਫਿਰ ਲਾਈਟ ਆ ਗਈ ਹੈ ਫਿਰ ਅਸੀਂ ਬਟਨ ਨੱਪ ਦਿੱਤਾ ਨਹੀਂ ਉਹ ਲਾਈਟ ਸਾਹਮਣੇ ਉਹ ਲਾਲ ਬੰਦਾ ਫਿਰ ਆ ਗਿਆ ਸਾਹਮਣੇ ਜ਼ਿਆਦਾ ਲੰਬੀ ਲਾਈਟ ਹੈ ਗੱਡੀਆਂ ਨੂੰ ਵੱਧ ਤੋਂ ਵੱਧ ਹਾਜ਼ਰੀ ਦਿੱਤੀ ਜਾ ਰਹੀ ਆਹੋ ਬਾਹਰ ਇੰਨੀ ਗਰਮੀ ਹੈ ਅੰਦਰ ਆਇਆ ਤਾਂ ਠੰਡ ਪੈ ਗਈ ਹੈ ਅੰਦਰ ਏ ਸੀ ਉਸੀ ਲੱਗਾ ਹੋਇਆ ਸੋ ਇਹ ਆਇਆ ਜੀ ਅਸੀਂ ਮੁਸਤਫਾ ਇਹ ਬੜਾ ਮਸ਼ਹੂਰ ਹੈ ਇੱਥੇ ਦਾ ਸਿੰਗਾਪੁਰ ਦਾ ਇਹ ਮਾਲ ਹੈ ਬਹੁਤ ਵੱਡਾ ਇਹ ਇੱਥੇ ਮਤਲਬ ਦੁਨੀਆ ਦੀ ਹਰ ਇੱਕ ਚੀਜ਼ ਮਿਲ ਜਾਂਦੀ ਹੈ ਜਿਹੜੀ ਜਨਰਲ ਯੂਜ਼ ਵਾਲੀ ਦਿਸ ਇਜ਼ ਅ ਰਿੰਗ ring watch yeah you see no ji do kam ikatthe hon dekh lo ki ho rahe ne it's a new thing ring watch ring bhi hai te watch bhi hai inu tusi ae pa sakde ho hana na lokan nu dikhao ye mudri payi hui hai do lagge bhi bahut hire di payi hui hai gold ko la ke dekho apna power dam tum dekh ke tusi apna kirtan di gujara kar sakde ho air sasta hi ho zyada mehanga nahi hai $4 ਦੀ ਇੱਕ ਹੈ ਮਤਲਬ ਕਿੰਨੇ ਦੀ ਹੋ ਗਈ 200 ਰੁਪਏ ਦੀ ਸਸਤਾ ਹੀ ਕੰਮ ਹੈ ਪਰ ਅੱਛੀ ਹੈ ਨਾ ਆਪਾਂ ਲੈਣੀ ਨਹੀਂ ਹੈ ਆਹੋ ਤੁਹਾਨੂੰ ਦਿਖਾਉਣ ਵਾਸਤੇ ਰੁਕੇ ਹਾਂ ਫਰੂਟਸ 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 ਭਾਜੀ ਅਮਰੂਦ ਇਹ ਅਮਰੂਦ ਹੈ ਦੇਖ ਲਓ ਕੀ ਬਾਤ
ਬਿਲਕੁਲ ਤੇਰੇ ਮੂੰਹ ਜਿੱਦਾਂ ਲੱਗ ਰਿਹਾ ਯਾਰ ਸਾਡੇ ਇੰਡੀਆ ਦੇ ਵਿੱਚੋਂ ਚਾਰ ਪੰਜ ਨਿਕਲ ਜਾਣੇ ਯਾਰ ਦੂਰ ਤੱਕ ਤੁਸੀਂ ਵੇਖ ਸਕਦੇ ਹੋ ਪੂਰਾ ਜਾ ਰਿਹਾ ਫਰੂਟਸ ਫਰੂਟਸ ਬਈ ਕਮਾਲ ਹੈ ਐਡਾ ਵੱਡਾ ਜਿਹੜਾ ਮਾਲ ਹੈ ਨਾ ਮੈਂ ਹਰ ਵਾਰੀ ਆਉਂਦਾ ਅਤੇ ਮੈਂ ਹਰ ਵਾਰੀ ਇੱਕੋ ਹੀ ਗੱਲ ਕਰਦਾ ਉਹਨਾਂ ਵੀ ਇੰਨਾ ਵੱਡਾ ਆਪਾਂ ਨਹੀਂ ਵੇਖਿਆ ਮਾਲ ਕਦੀ ਮਤਲਬ ਪੰਜ ਛੇ ਮੰਜ਼ਿਲਾਂ ਹੈਗੀਆਂ ਸਾਨੂੰ ਪਤਾ ਨਹੀਂ ਲੱਗਦਾ ਸੀ ਕਦੋਂ ਦੂਜੀ ਬਿਲਡਿੰਗ 'ਚ ਪਹੁੰਚ ਗਏ ਆਪਾਂ ਹੁਣ ਪਤਾ ਨਹੀਂ ਹੈਗਾ ਨਿਕਲਣਾ ਕਿੱਧਰੋਂ ਇਹ ਇੱਦਾਂ ਇੱਦਾਂ ਕਰਕੇ ਭਾਜੀ ਸੋ ਇੱਥੋਂ ਫਰੂਟਸ ਥੋੜ੍ਹੇ ਜਿਹੇ ਲੈ ਕੇ ਅਤੇ ਫਿਰ ਹੁਣ ਦੇਖਦੇ ਹਾਂ ਫਰੂਟ ਲੈ ਐਗਜ਼ਿਟ ਖੁੱਲ੍ਹੇ ਖੁੱਲ੍ਹੇ ਬਾਜ਼ਾਰ ਨਹੀਂ ਪਤਲੀਆਂ ਪਤਲੀਆਂ ਗਲੀਆਂ ਵੀ ਹੁੰਦੀਆਂ ਬਾਜ਼ਾਰਾਂ 'ਚ ਹਾਂ ਇਹ ਵੀ ਦਿਖਾਉਣੀਆਂ ਸੀ ਤੁਹਾਨੂੰ ਆਹ ਦੇਖੋ ਐਂ ਦਿੱਲੀ ਚਾਂਦਨੀ ਚੌਂਕ ਲੱਗਣ ਡਿਆ ਹੈਨਾ ਆਹੋ ਦਿੱਲੀ ਵਰਗਾ ਲੱਗ ਰਿਹਾ ਬਸ ਟਾਈਟ ਟਾਈਟ ਜਿਹਾ ਜ਼ਿਆਦਾ ਤੁਰ ਲਿਆ ਲੰਗਰ ਛੱਕ ਕੇ ਆਏ ਜੀ ਲੰਗਰ ਹੁਣ ਫਿਰ ਲੰਗਰ ਵਾਲਾ ਕੰਮ ਹੋਇਆ ਪਿਆ ਲੰਗਰ ਮਾਰਾ ਪਤਾ ਨਹੀਂ ਕਿੱਥੇ ਗਿਆ ਇੱਥੇ ਨਾ ਹਿਊਮਿਡਿਟੀ ਬਹੁਤ ਹੈ ਤੁਸੀਂ ਤੁਰਦੇ ਹੋ ਡਾਈਜੈਸਟ ਹੋ ਜਾਂਦਾ ਖਾਣਾ ਬੜਾ ਡਾਈਜੈਸਟ ਹੋ ਜਾਂਦਾ ਅਤੇ ਦੁਬਾਰਾ ਭੁੱਖ ਲੱਗ ਜਾਂਦੀ ਹੈ ਅਤੇ ਫਿਰ ਦੁਬਾਰਾ ਲੱਗ ਗਈ ਭੁੱਖ ਹੁਣ ਘਰ ਜਾ ਕੇ ਦੇਖਦੇ ਹਾਂ ਕੋਈ ਮਾੜਾ ਮੋਟਾ ਫਰੂਟ ਫਰਾਟ ਪਿਆ ਹੈਗਾ ਖਾ ਲਾਂਗੇ ਫਿਰ ਉਹੀ ਖਾ ਕੇ ਸੁਣਾਉਣਾ ਆਪਣੇ ਮੁਸਲਮਾਨ ਵੀਰ ਆਪਣਾ ਨਿੱਤ ਦਾ ਨੇਮ ਕਰਦੇ ਹੋਏ ਆ ਨਮਾਜ਼ ਪੜ੍ਹ ਰਹੇ ਆ